सत श्री अकाल दोस्तों, मैं हाँ तरनजीत सिंह ते तुसीं देख रहे हो मेरा यूट्यूब चैनल। दोस्तों, विंटर राइड करन दा साडा प्रोग्राम अज बनिया है ते असी जो लोकेशन डिसाइड की है वह है डैनकुंड पीक, जो कि डलहौजी के तकरीबन उहदी लागे छागे पैंदी है। तो उत्थे पहुँचने वास्ते सानू तकरीबन 5 तों 6 घंटे का समा लग सकता है। राह विच स्नोफॉल भी हो सकती है, इस करके थोड़ा समा जो है वह वध लग सकता है। हुण अपनी तैयारियां पूरियां कर लिया ने जी, हुण अपने दोस्तों जाके मिलना है टांडा विखे, जो साडा मीटिंग पॉइंट है। तो बस हुण आपां तकरीबन 6 बज चुके ने, तो हुण आपां अपनी राइड स्टार्ट करते हैं। हुण तुहानू मिलते हैं टांडा विखे जाके, जां किते जिथे किते आपां जाके ब्रेक लावांगे उत्थे जाके। जुड़े रहो मेरे चैनल दे नाल, आओ राइड स्टार्ट करते हैं। दोस्तों, आफ्टर ऑल 4 घंटे की राइड करने तो बाद असी हुण डलहौजी पहुँच चुके हैं। डलहौजी गांधी चौंक विखे हुण लंच करन दा थोड़ा प्रोग्राम बन रहा है, इत्थे लंच करांगे। लंच करन तो बाद फिर असी जावांगे कार्ट ऑफ साइड ते, जां फिर जो डैनकुंड पीक उस पासे जावांगे। ते क्योंकि इत्थे हुण कोई भी बर्फबारी नहीं हुई, बिल्कुल हुण साफ मौसम है, धुप काफ़ी है लेकिन ठंडा मौसम है। तो शायद डैनकुंड पीक वाले पास जो बर्फबारी हुई होगी। इतने हम थोड़ा जहा अपने चाह वगैरह पीने, लंच वगैरह करते हैं, तो उस तो बाद फिर आप जिथे भी अगे जावे तू अकॉर्डिंग अपडेट करते रहेंगे। हाँ जी दोस्तों, सीन इस तरह पई, हुण असी लक्कड़ मंडी जो स्टेशन है उत्थे खड़े हाँ। तो इतों उपर नूं तकरीबन 5 किलोमीटर जो डैनकुंड पीक है, तो उत्थे जाण वास्ते कोई व्हीकल अलाउड नहीं है। तो 5 तों 6 किलोमीटर का डिस्टेंस तो तुर के तय करना पवेगा, तो फिर असी उस मतलब हिल स्टेशन के उपर पहुँच सकते हैं। लेकिन उत्थे जाण वास्ते कोई व्हीकल अलाउड ना होण करके, तो राह विच काफ़ी तिलकण होण करके, रोड स्लिपरी होण करके, असी अपना जो प्रोग्राम उसनूं चेंज कर लिया है। हुण असी इस पासे जो काला टॉप है उस पासे जा रहे हैं, उत्थे जो भी व्यू होणगे हुण उत्थे जाके तुहानू उन्हां व्यूज़ का जो दीदार वो करावांगे। दोस्तों, हुण असी काला टॉप वाले पासे नूं जा रहे हैं, तो काला टॉप पहुँचने वास्ते इस तरह का घना जंगल क्रॉस करना पैंदा है। इस जंगल दे विच छोटा जिहा कच्चा रस्ता जांदा है, जिस दे उपर बाइक चलाउंदिआं तुहानूं बहुत वधिया महसूस होने वाला है। दोनों पासे इस तरह देवदार दे दरख्तां दा जंगल है। तो तकरीबन 3 किलोमीटर की इस तरह राइड करके असी पहुँच सकते हैं काला टॉप हिल स्टेशन के उपर। Thank you.
ਡਲਹੌਜ਼ੀ ਤੋਂ ਤਕਰੀਬਨ 15 ਕਿਲੋਮੀਟਰ ਦਾ ਡਿਸਟੈਂਸ ਤੈਅ ਕਰਕੇ ਅਸੀਂ ਹੁਣ ਕਾਲਾ ਟੋਪ ਜੋ ਲੋਕੇਸ਼ਨ ਉੱਥੇ ਪਹੁੰਚ ਚੁੱਕੇ ਹਾਂ। ਇੱਥੇ ਬਸ ਮੌਸਮ ਬਹੁਤ ਵਧੀਆ ਹੈ, ਠੰਡਾ ਮੌਸਮ ਹੈ, ਬਰਫ਼ਬਾਰੀ ਇੱਥੇ ਹੋਣ ਨੂੰ ਤਕਰੀਬਨ 15 ਤੋਂ 20 ਦਿਨ ਹੋ ਚੁੱਕੇ ਨੇ, ਇਸ ਲਈ ਸਨੋਅ ਇੱਥੇ ਦੇਖਣ ਨੂੰ ਨਹੀਂ ਮਿਲ ਸਕਦੀ। ਥੋੜ੍ਹੀ ਬਹੁਤੀ ਸਨੋਅ ਜੋ ਹੈ ਉਹ ਉੱਪਰ ਟੋਪ ਦੇ ਉੱਪਰ ਪਈ ਹੋਈ ਹੈ। ਹੁਣ ਅਸੀਂ ਬਸ ਕਾਲਾ ਟੋਪ ਲੋਕੇਸ਼ਨ 'ਤੇ ਆ ਕੇ ਇੱਥੇ ਜੋ ਜੋ ਮੇਨ ਮੇਨ ਪੁਆਇੰਟਸ ਨੇ ਜਿਵੇਂ ਸੈਨਸੈਟ ਪੁਆਇੰਟ ਹੈ, ਇਸ ਤੋਂ ਇਲਾਵਾ ਐਡਵੈਂਚਰ ਗੇਮਸ ਨੇ, ਜਾਂ ਫਿਰ ਅਸੀਂ ਜੰਗਲ 'ਚ ਵਾਕਿੰਗ ਕਰ ਸਕਦੇ ਹਾਂ, ਇਹ ਸਾਰਾ ਕੁਝ ਇੱਥੇ ਹੁਣ ਆਪਾਂ ਐਕਟੀਵਿਟੀਜ਼ ਜੋ ਹਨ ਉਹ ਕਰਾਂਗੇ। ਇਸ ਤੋਂ ਇਲਾਵਾ ਜੋ ਵੀ ਆਪਾਂ ਇੱਥੇ ਵਿਊਜ਼ ਨੂੰ ਮਾਣਾਂਗੇ ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ। ਤੁਸੀਂ ਹੁਣ ਥੋੜ੍ਹਾ ਜਿਹਾ ਇਸ ਕਾਲਾ ਟੋਪ ਲੋਕੇਸ਼ਨ ਦੇ ਜੋ ਵਿਊਜ਼ ਨੇ ਉਹਨਾਂ ਨੂੰ ਮਾਣੋ। ਅੱਜ ਪੂਰੇ ਦਾ ਪੂਰਾ ਦਿਨ ਬਹੁਤ ਵਧੀਆ ਬਤੀਤ ਹੋਇਆ, ਬਹੁਤ ਇੰਜੋਏ ਕੀਤਾ, ਨੇਚਰ ਨੂੰ ਇੰਜੋਏ ਕੀਤਾ। ਸ਼ਾਮ ਵੇਲੇ ਅਸੀਂ ਆਪਾਂ ਜੋ ਇੱਥੇ ਦਿਓਦਰ ਦੇ ਜੰਗਲ ਸਨ ਉਹਨਾਂ ਵਿੱਚ ਘੁੰਮ ਕੇ ਵੀ ਆਏ ਹਾਂ। ਅਤੇ ਬਾਕੀ ਹੁਣ ਠੀਕ ਹੈ ਜੀ, ਹੁਣ ਸੌਣ ਦਾ ਸਮਾਂ ਹੋ ਚੁੱਕਾ ਹੈ, ਹੁਣ ਸੌਂਦੇ ਹਾਂ ਅਤੇ ਕੱਲ੍ਹ ਸਵੇਰ ਵੇਲੇ ਉੱਠ ਕੇ ਤੁਹਾਡੇ ਨਾਲ ਫਿਰ ਸਵੇਰ ਵੇਲੇ ਦੇ ਜੋ ਸੋਹਣੇ ਸੋਹਣੇ ਕੁਦਰਤੀ ਨਜ਼ਾਰੇ ਨੇ ਉਹ ਸ਼ੇਅਰ ਕਰਾਂਗੇ। ਜਦ ਤੱਕ ਲਈ ਗੁੱਡ ਨਾਈਟ, ਹੈਵ ਅ ਨਾਈਸ ਡੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਹੀ ਖੂਬਸੂਰਤ ਕਾਲਾ ਟੋਪ ਲੋਕੇਸ਼ਨ 'ਤੇ ਤੁਹਾਡਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਰਾਤ ਇੱਥੇ ਸਟੇਅ ਕੀਤਾ ਸੀ, ਰਾਤ ਦਾ ਸਮਾਂ ਅੱਛਾ ਸਪੈਂਡ ਹੋਇਆ, ਠੰਡ ਬਹੁਤ ਸੀ ਲੇਕਿਨ ਇੰਤਜ਼ਾਮ ਵੀ ਬਿਹਤਰ ਸਨ, ਜਿਸ ਕਰਕੇ ਰਾਤ ਨੂੰ ਕੁਝ ਜ਼ਿਆਦਾ ਪ੍ਰੋਬਲਮ ਸਾਨੂੰ ਫੇਸ ਨਹੀਂ ਕਰਨੀ ਪਈ। ਅਤੇ ਦੋਸਤੋ, ਇਸ ਵਕਤ ਫਿਰ ਮੈਂ ਹੁਣ ਕਾਲਾ ਟੋਪ ਦੇ ਖੂਬਸੂਰਤ ਕਹਿ ਲਓ ਵੀ ਜੋ ਫੋਰੈਸਟ ਏਰੀਆ ਉਹਦੇ ਵਿੱਚ ਖੜ੍ਹਾ ਹਾਂ। ਮੇਰੇ ਬੈਕ ਸਾਈਡ ਦੇ ਉੱਪਰ ਰੈਸਟ ਹਾਊਸ ਨੇ, ਇਸ ਪਾਸੇ ਸਾਰਾ ਦਾ ਸਾਰਾ ਜੋ ਦਿਓਦਾ ਦੇ ਦਰੱਖਤਾਂ ਦਾ ਜੰਗਲ ਹੈ ਉਸ ਵਿੱਚ ਮੈਂ ਹੁਣ ਸੋਹਣੇ ਸੋਹਣੇ ਕੁਦਰਤੀ ਇਸ ਵਾਤਾਵਰਨ ਨੂੰ ਮਾਣ ਰਿਹਾ ਹਾਂ। ਅਤੇ ਇਸ ਜਗ੍ਹਾ ਦੇ ਉੱਪਰ ਦੋਸਤੋ ਬਹੁਤ ਸ਼ਾਂਤੀ ਹੈ, ਇੱਥੇ ਜੋ ਟੂਰਿਸਟ ਨੇ ਬਹੁਤ ਹੀ ਘੱਟ ਤਾਦਾਦ ਵਿੱਚ ਆਉਂਦੇ ਨੇ, ਅਤੇ ਜੋ ਆਉਂਦੇ ਨੇ ਉਹ ਸਿਰਫ ਦਿਨ ਦੇ ਸਮੇਂ ਆਉਂਦੇ ਨੇ, ਅਤੇ ਇੱਥੇ ਦਿਨ ਦਾ ਸਮਾਂ ਸਪੈਂਡ ਕਰਨ ਤੋਂ ਬਾਅਦ ਸ਼ਾਮ ਪੈਣ ਤੋਂ ਪਹਿਲਾਂ ਵਾਪਸ ਚਲੇ ਜਾਂਦੇ ਨੇ। ਅਤੇ ਬਾਕੀ ਹੁਣ ਸਾਡਾ ਜੀ ਅਸੀਂ ਹੁਣ ਆਪਣਾ ਪੈਕਅਪ ਕਰ ਲਿਆ ਅਤੇ ਸਾਡਾ ਬ੍ਰੇਕਫਾਸਟ ਤਿਆਰ ਹੋ ਰਿਹਾ ਹੈ। ਬ੍ਰੇਕਫਾਸਟ ਕਰਕੇ ਹੁਣ ਆਪਾਂ ਆਪਣਾ ਜੋ ਅਗਲਾ ਜੋ ਸਫ਼ਰ ਸ਼ੁਰੂ ਕਰਾਂਗੇ ਉਹਦੇ ਅਕੋਰਡਿੰਗ ਤੁਹਾਨੂੰ ਨਾਲ ਨਾਲ ਅਪਡੇਟ ਕਰਦੇ ਰਹਾਂਗੇ। ਹੁਣ ਆਪਾਂ ਥੋੜ੍ਹੇ ਜਿਹੇ ਇਸ ਏਰੀਏ ਦੇ ਜੋ ਵਿਊਜ਼ ਨੇ ਉਹਨਾਂ ਨੂੰ ਮਾਣਨਾ ਕਰ ਲਓ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਅੱਜ ਇੱਕ ਵਾਰ ਫਿਰ ਤੋਂ ਆਪਾਂ ਤੁਹਾਡੇ ਨਾਲ ਜੁੜੇ ਹਾਂ ਜੀ। ਕਾਲਾ ਟੋਪ ਤੋਂ ਰਾਈਡ 'ਤੇ ਆਏ ਸੀ ਅਤੇ ਸਾਡੇ ਨਾਲ ਸਾਡੇ ਪੁਰਾਣੇ ਦੋਸਤ ਰਾਈਡਰ ਰਵਜੋਤ ਸਿੰਘ, ਡਾਕਟਰ ਰਵਜੋਤ ਸਿੰਘ ਢੱਟ ਸਾਡੇ ਨਾਲ ਇਸ ਰਾਈਡ 'ਤੇ ਸਾਡੇ ਨਾਲ ਆਏ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਅਤੇ ਆਪਾਂ ਇਹ ਚਾਹੁੰਦੇ ਹਾਂ ਵੀ ਕੁਛ ਚੰਦ ਜਿਹੜੇ ਲਫ਼ਜ਼ ਆ ਉਹ ਇਸ ਰਾਈਡ ਬਾਰੇ ਆਪਾਂ ਡਾਕਟਰ ਸਾਹਿਬ ਤੋਂ ਸੁਣਨਾ ਚਾਹਾਂਗੇ। ਪਲੀਜ਼ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਭਾਈ ਸਾਹਿਬ ਹੁਣਾਂ ਨਾਲ ਬਹੁਤ ਟਾਈਮ ਤੋਂ ਬਾਅਦ ਇੱਕ ਵਾਰੀ ਫਿਰ ਮੌਕਾ ਮਿਲਿਆ ਰਾਈਡ ਕਰਨ ਦਾ।
ਅਸੀਂ ਸਾਰੇ ਇੱਥੇ ਕਾਲਾ ਟੋਪ ਵਿਜ਼ਿਟ ਕਰਨ ਆਏ ਹਾਂ। ਇਟਸ ਐਨ ਅਲੈਪ ਆਫ ਹਿਮਾਲਿਆਜ਼, ਬਹੁਤ ਸੋਹਣੀ ਛੋਟੀ ਜਿਹੀ ਇੱਕ ਟਾਊਨਸ਼ਿਪ ਆ ਅਤੇ ਨਲਸ਼ ਗ੍ਰੀਨ ਪਾਮਸ, ਮਸਟ ਵਿਜ਼ਿਟ, ਮਸਟ ਵਿਜ਼ਿਟ। ਥੋੜ੍ਹਾ ਇਹਨਾਂ ਨੇ ਬਹੁਤ ਸੋਹਣਾ ਕਰਕੇ ਬਣਾਇਆ ਹੋਇਆ, ਮੈਡੀਸਨ ਦੇ ਰਿਲੇਸ਼ਨ 'ਚ ਜਾਂ ਨੇਚਰ ਦੇ ਰਿਲੇਸ਼ਨ 'ਚ ਤੁਹਾਨੂੰ ਬਹੁਤ ਜ਼ਿਆਦਾ ਰਸ਼ ਨਹੀਂ ਮਿਲੇਗਾ। ਅਤੇ ਆਓ, ਹੈਵ ਫਨ, ਅਤੇ ਸੋਲੀਟਰੀ ਪਲੇਸ ਆ, ਸ਼ਾਂਤੀ ਬਹੁਤ ਵਧੀਆ ਆ, ਤੁਹਾਨੂੰ ਵਧੀਆ ਲੱਗੇਗਾ ਆ ਕੇ। ਥੈਂਕ ਯੂ। ਹਾਂਜੀ ਦੋਸਤੋ, ਇਹ ਸੀ ਸਾਡਾ ਪੂਰੇ ਦਾ ਪੂਰਾ ਕਾਲਾ ਟੋਪ ਦਾ ਟ੍ਰਿਪ, ਮਤਲਬ ਡਲਹੌਜ਼ੀ ਤੋਂ ਲੈ ਕੇ ਕਾਲਾ ਟੋਪ ਦਾ ਟ੍ਰਿਪ। ਅਤੇ ਇਸ ਵਿੱਚ ਅਸੀਂ ਤੁਹਾਨੂੰ ਕਾਫੀ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਅਤੇ ਉਮੀਦ ਹੈ ਵੀ ਜੋ ਕੁਝ ਤੁਹਾਨੂੰ ਇੱਥੇ ਵਿਊ ਦਿਖਾ ਰਹੇ ਤੁਹਾਨੂੰ ਸਾਰੇ ਵਿਊ ਪਸੰਦ ਆਏ ਹੋਣਗੇ। ਅਤੇ ਦੋਸਤੋ, ਤੁਸੀਂ ਇਸ ਕੁਦਰਤ ਨੂੰ ਮਾਨਣ ਵਾਸਤੇ ਜ਼ਰੂਰ ਆਓ। ਕਾਲਾ ਟੋਪ ਬਹੁਤ ਹੀ ਵਧੀਆ ਜਗ੍ਹਾ ਹੈ, ਸ਼ਾਂਤ ਜਗ੍ਹਾ ਹੈ, ਆਈਸੋਲੇਟਡ ਜਗ੍ਹਾ ਹੈ। ਜੇ ਤੁਸੀਂ ਮਤਲਬ ਸ਼ਹਿਰ ਦੇ ਰਸ਼ ਤੋਂ ਦੂਰ ਆਉਣਾ ਚਾਹੁੰਦੇ ਹੋ, ਬਜ਼ਾਰਾਂ ਤੋਂ ਦੂਰ ਆਉਣਾ ਚਾਹੁੰਦੇ ਹੋ, ਤੁਸੀਂ ਕਾਲਾ ਟੋਪ ਆ ਕੇ ਨੇਚਰ ਨੂੰ ਇੰਜੋਏ ਕਰ ਸਕਦੇ ਹੋ। ਅਤੇ ਠੀਕ ਹੈ ਦੋਸਤੋ, ਇੱਥੇ ਵਲੌਗ ਬੰਦ ਕਰਦੇ ਹਾਂ। ਹੁਣ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਰਾਈਡ 'ਤੇ ਜਾ ਕੇ, ਕਿਸੇ ਨਵੀਂ ਲੋਕੇਸ਼ਨ ਦੇ ਉੱਪਰ, ਨਵੀਂ ਅਪਡੇਟ ਦੇ ਨਾਲ। ਜਦ ਤੱਕ ਲਈ ਆਪਣਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਦਾ ਵਾਤਾਵਰਣ ਦਾ ਖਿਆਲ ਰੱਖੋ, ਅਤੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣੋ। ਥੈਂਕ ਯੂ, ਹੈਵ ਅ ਨਾਈਸ ਡੇ, ਸਤਿ ਸ਼੍ਰੀ ਅਕਾਲ।